ਮੌਸਮ ਕਿਵੇਂ ਦਾ ਬਣਿਆ ਹੋਇਆ ਤਾਂ ਮੌਸਮ ਤਾਂ ਹੁਣ ਬਹੁਤ ਗੂੜਾ ਹੈ ਵੈਸੇ ਪਤਾ ਨਹੀਂ ਕੋਈ ਕਦੋਂ ਖਰਾ ਹੋਣਾ ਕਿਤੇ ਨਹੀਂ ਹੋਣਾ ਬਾਰਿਸ਼ ਕੱਲ ਵੀ ਹੋਈ ਸੀ ਅੱਜ ਵੀ ਹੋ ਰਹੀ ਹੈ ਹਾਂਜੀ ਅੱਜ ਵੀ ਹੋ ਰਹੀ ਤਾਂ ਕਿੰਨੀ ਕੁ ਦਿੱਕਤ ਹੋ ਜਾਂਦੀ ਹੈ ਫਿਰ ਇਸ ਚੀਜ਼ ਦੇ ਨਾਲ ਦਿੱਕਤ ਜੀ ਲੇਬਰ ਹੁਣ ਠੇਕਿਆਂ ਦੇ ਲੇਬਰ ਹੈ ਅਤੇ ਜਿਹੜੇ ਜਿੰਨਾ ਮਜ਼ਦੂਰ ਰੱਖੇ ਨੇ ਉਹਨਾਂ ਨੂੰ ਬਹੁਤ ਮੁਸ਼ਕਲ ਹੈ ਤਾਂ ਬੋਰੀਆਂ ਵੀ ਖੁੱਲ੍ਹੇ ਅਸਮਾਨ ਦੇ ਵਿੱਚ ਗਿੱਲੀਆਂ ਹੋ ਜਾਂਦੀਆਂ ਭਿੱਜੀ ਜਾਂਦੀਆਂ ਲੇਬਰ ਲੇਬਰ ਦਾ ਪੰਗਾ ਪੈ ਜਾਂਦਾ ਹੁਣ ਧਾਂਕ ਲਾਓ ਜਿਵੇਂ ਮਰਜ਼ੀ ਕਰੋ ਬਾਅਦ 'ਚ ਬਹੁਤ ਔਖਾ ਹੋ ਰਿਹਾ ਕੀ ਨਾਮ ਹੈ ਤੁਹਾਡਾ ਪਿਆਰਾ ਸਿੰਘ ਕੋਈ ਖਰਾਬ ਹੈ ਮੌਸਮ ਬਹੁਤ ਜੀ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਜੀ ਹਾਂਜੀ ਕੱਲ੍ਹ ਵੀ ਬਾਰਿਸ਼ ਹੋਈ ਸੀ ਹਾਂਜੀ ਕੱਲ੍ਹ ਵੀ ਸੀ ਅਤੇ ਅੱਜ ਅੱਜ ਵੀ ਹੋ ਰਹੀ ਹੈ ਅਜੇ ਵੇਖੋ ਮਾਲਕ ਦੇ ਰੰਗਾਂ ਦਾ ਕੀ ਬਣਨਾ ਕੀ ਨਹੀਂ ਘਣੇ ਬੱਦਲ ਹਲੇ ਵੀ ਛਾਏ ਹੋਏ ਆ ਹਾਂਜੀ ਹਾਂਜੀ ਤਾਂ ਕਿਵੇਂ ਦੇਖਦੇ ਜਦੋਂ ਬਾਰਿਸ਼ ਹੁੰਦੀ ਹੈ ਤਾਂ ਸੀਜ਼ਨ ਦੇ ਵਿੱਚ ਤਾਂ ਕਾਫੀ ਔਖਾ ਹੋ ਜਾਂਦਾ ਹੋਏਗਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਲੇਬਰਾਂ ਨੂੰ ਡਬਲ ਕੰਮ ਪੈ ਜਾਣ ਲੱਗ ਪੈਂਦੇ ਨੇ ਫਿਰ ਜਿਵੇਂ ਹੁਣ ਬਾਰਿਸ਼ ਆ ਰਹੀ ਹੈਗੀ ਖੁੱਲ੍ਹੇ ਸਮਾਨ ਦੇ ਵਿੱਚ ਹੀ ਥੱਲੇ ਪਈਆਂ ਹੋਈਆਂ ਬੋਰੀਆਂ ਹਾਂਜੀ ਭਿੱਜਦੀਆਂ ਭਿੱਜ ਗਈਆਂ ਨੇ ਹੁਣ ਫਿਰ ਇਹਨਾਂ ਨੂੰ ਸੁਕਾਵਾਂਗੇ ਲਾਵਾਂਗੇ ਫਿਰ ਜਾ ਕੇ ਕਿਤੇ ਇਹਦਾ ਹੱਲ ਹੋਣਾ ਕਿਸਾਨਾਂ ਨੂੰ ਵੀ ਦਿੱਕਤ ਹੁੰਦੀ ਜਿਹੜੀ ਫਸਲ ਲੈ ਕੇ ਆਉਂਦੇ ਆ ਕਿਸਾਨਾਂ ਨੂੰ ਵੀ ਸਭ ਤੋਂ ਜ਼ਿਆਦਾ ਦਿੱਕਤ ਹੁੰਦੀ ਹੈ ਲੇਬਰ ਨੂੰ ਉਸ ਤੋਂ ਜ਼ਿਆਦਾ ਦਿੱਕਤ ਕੀ ਨਾਮ ਹੈ ਤੁਹਾਡਾ ਗੁਰਪ੍ਰੀਤ ਸਿੰਘ